की समझिए कि एमरजेंसी जून 1975 लगी सी ते हुण सितंबर ते अक्तूबर महीने विच इहदी प्लैनिंग हो के इंप्लीमेंट हो गई है। एमरजेंसी 2023 विच एक देशवासियों दे सामने बड़ा वड्डा सवाल है ते मानयोग सुप्रीम कोर्ट दे सामने भी बड़ा वड्डा सवाल है कि यह की हो रहा है ते किवें हो रहा है। यह बड़ा वड्डा टेस्ट ते इम्तिहान है। इस वेले जज जिहड़े ने मानयोग सुप्रीम कोर्ट दे या हाई कोर्ट दे उन्हां दे उत्ते बड़ी वड्डी जिहड़ी है नज़ाकत सामने आ गई है, हिमाकत सामने आ गई है ते होर की सामने आ गया, केड़ियां केड़ियां मतां सामने आ गईयां ने ते मतां सामने आ गईयां ने ये किसे नूं कोई पता लगेगा या नहीं लगेगा। एक गल जरूर साफ ते स्पष्ट तौर ते उगड़ के सामने आ रही है, इस वेले 3-4 या 5 राज्यां दियां जिन्हां दियां वी इलैक्शनस सामने ने उन्हां दे सर्वे ने इस वेले दी समय दी सरकार दियां अखां खोल दित्तियां। अखां किन्ने खोलियां इन्हां दे जिहड़े अपने भगत सी मोदी जी दे जिहड़े अपने चापलूस सी जुंडली उन्हां ने खोलियां, क्योंकि उन्होंने मोदी जी नूं गुमराह किया, उन्होंने गलत काम कराए ते होर हुण कीता की वह भी सुन लो। मन दियां बातां कराइयां ते कोई गल्लां पल्ले ना पाइयां। दूजी चीज़ लारियां दा लारे लाए ते जुमलियां वाली सरकार दे नारे लवाए। तीजी चीज़ यह है भी फौज दे विच भी जिहड़ा है कई जिहड़ियां विशेषतावां सी उन्हां दियां सहूलतां सी फौजियां दियां जिहदे उत्ते एक वक्री वीडियो विच गल कीती जाएगी कि की खोलियां गईयां। ते फिर जे ये गल देखी जावे एक गल बीजेपी ने बड़ा रौला पाया सी टुकड़े टुकड़े गैंग, तुहानू याद होएगा फिर ये टुकड़े टुकड़े गैंग वल इस वेले समय की सरकार नूं किन्ने तोरिया, ये भी एक निखर के गल सामने आ रही है तुहाडे। हुण तुसीं ये देखो चीन बारे कहा जाता है कि असी उन्हां दी इकानमी नूं तोड़ देंगे, फना कर देंगे, जना कर देंगे, तबाह कर देंगे। तो चीन नाल साडे जिहड़े संबंध ने उन्हां दे उत्ते साडे विदेश मंत्री नाम मैनूं लैण दी की जरूरत है, सारी दुनिया नूं पता इस वेले वो कह रहे ने की कह रहे ने कि चीन एक बड़ी वड्डी आर्थिक ताकत है, असी उन्हां नाल पंगा नहीं लै सकते। जे पंगा नहीं लै सकते तो इसका मतलब ये है कि तुसी देश के किन्ने हिस्सों के उत्ते चीन की फौज का राज करात है ये दसण का यतन नहीं किया। मोदी साहब का 56 इंच का सीना सुकड़ के 5 या 6 इंच का रह गया। मोदी साहब का जिहड़ा चेहरा सीगा जिहड़ा जलालो सी लाल सीगा वो जिहड़ा उहदा रंग पीला पै गया। की वजह हो गई इस सारी गल दे उत्ते कि अज न्यूज़ क्लिक दे जिहड़े ने पत्रकार उन्हां दे उत्ते कर दिता इन्होंने नवा अविष्कार। वो अविष्कार की होया सुन लो, उन्हां दे उत्ते UAPA लगा दित्ती गई है, देश की आज़ादी ते प्रेस नूं बचाने लई। कि मानयोग सुप्रीम कोर्ट अगे आएगी या मानयोग हाई कोर्ट के जज अगे आणगे ये मैं तुहाडे नाल गल कर दित्ती है पहलों भी। उन्हां दा बड़ा वड्डा जिहड़ा एक इम्तिहान दे विच पै गए ने ते जे मानयोग सुप्रीम कोर्ट उसे तरह की एक कार्रवाई कर दे जिहड़ी सिक्किम दे विच होई सी जिहड़ी इन्हां ने 3 ऑडिटर्स दे उत्ते ब्लैंकेट बेल दे दित्ती सी, एंटीसपेटरी बेल दे दित्ती सी, सुप्रीम कोर्ट का शलाघा जो कदम सी उस कदम नूं नहीं भुलाया जा सकता। क्यों? क्योंकि अज दी जिहड़ी कार्रवाई है सरकार दी वो बड़ी साफ ते स्पष्ट तौर ते उगड़ के सामने आ रही है कि अनडिकलेयर्ड एमरजेंसी लग गई है। राइट टू एक्सप्रैशन एंड स्पीच जिहड़ा तुहाडा खो लिया गया बिना किसी नोटिफिकेशन या ऑर्डीनेंस दे। दम है मोदी जी, जे तुहाडा चेहरा है तुहाडे चेहरे दे उत्ते वोट पैंदी है ते इसदा मतलब यह है भी जिहड़ी पिछली इलैक्शन है ये एलीगेशन आते रहे कि EVM दा कमाल सीगा जिन्हें पाया धमाल सीगा ते 2019 दे विच ये जिहड़ी सैकेंड टर्म मिली तुहानू
ਇਸ ਦੇ ਵਿੱਚ ਤੁਸੀਂ ਇੰਨੀਆਂ ਜਿਹੜੀਆਂ ਗਲਤੀਆਂ ਦਰ ਗਲਤੀਆਂ ਕੀਤੀਆਂ ਤੁਹਾਡੀ ਟੀਮ ਨੇ ਕਰਾਈਆਂ, ਤੁਹਾਡੇ ਥਿੰਕ ਟੈਂਕ ਨੇ ਕਰਾਈਆਂ, ਕਿੰਨਾ ਕਿੰਨਾ ਲੋਕਾਂ ਨੇ ਕਰਾਈਆਂ, ਤੁਸੀਂ ਉਹਨਾਂ ਉੱਤੇ ਕੋਈ ਨਿਗਾਹ ਨਾ ਉਠਾਈਆਂ, ਅਤੇ ਇਸ ਲਈ ਜ਼ਿੰਮੇਵਾਰ ਕੌਣ ਹੈ? ਇਹ ਇੱਕ ਦੇਖਣ ਵਾਲੀ ਗੱਲ ਹੈ। ਹੁਣ ਖਬਰਾਂ ਆ ਰਹੀਆਂ ਨੇ ਕਿ ਇਹ ਜਿਹੜੇ 8-9 ਪੱਤਰਕਾਰ ਨੇ, ਇਹਨਾਂ ਦੇ ਉੱਤੇ ਜਿਹੜੀ ਸੁਤੰਤਰ ਸੋਚ ਸੀ, ਨਿਰਪੱਖ ਜਿਹੜੀ ਗੱਲ ਕਰਦੇ ਸੀ, ਉਸ ਨੂੰ ਮਰ ਰਹੇ ਅਖੀਰਲੇ ਸਮਾਂ 'ਤੇ ਚੱਲ ਰਹੇ ਗੋਦੀ ਮੀਡੀਆ ਨੂੰ ਸ਼ਾਇਦ ਥੋੜ੍ਹੀ ਜਿਹੀ ਤਾਕਤ ਮਿਲ ਜਾਵੇ। ਤਾਕਤ ਕੋਈ ਨਹੀਂ ਜੇ ਮਿਲਣੀ, ਕਿਉਂਕਿ ਕਿਸੇ ਗੋਦੀ ਮੀਡੀਆ ਨੇ ਇਸ ਖਬਰ ਨੂੰ ਨਾ ਡਿਬੇਟ ਵਿੱਚ ਲਿਆ ਅਤੇ ਨਾ ਹੀ ਚਲਾਇਆ। ਜੇ ਚਲਾਇਆ ਤਾਂ ਤੁਸੀਂ ਜ਼ਰੂਰ ਦੱਸਣਾ, ਮੈਂ ਆਪਣੀ ਗਲਤੀ ਦੀ ਸੁਧਾਈ ਕਰ ਲਵਾਂਗਾ। ਹੁਣ ਤੁਸੀਂ ਇਹ ਦੇਖੋ, ਇਹ ਗੱਲ ਕਿਉਂ ਆਈ? ਗੋਦੀ ਮੀਡੀਆ ਨੇ ਕਿਉਂ ਇਹ ਜਿਹੜੀ ਹੈ ਗੱਲ ਜਾਂ ਖਬਰ ਦੁਨੀਆ ਤੱਕ ਨਹੀਂ ਪਹੁੰਚਾਈ? ਅਤੇ ਜਿਹੜੇ ਛੋਟੇ ਛੋਟੇ ਯੂਟਿਊਬ ਚੈਨਲ ਨੇ, ਯੂਟਿਊਬਰਸ ਨੇ, ਉਹਨਾਂ ਨੇ ਇਹ ਦੇਸ਼ ਦੁਨੀਆ ਦੀਆਂ ਹੱਦਾਂ ਤੱਕ ਇਹ ਗੱਲ ਪਹੁੰਚਾ ਦਿੱਤੀ ਕਿ ਮੋਦੀ ਜੀ ਦਾ ਜਿਹੜਾ ਫੇਸ ਹੈ, ਜਿਹਦੇ ਉੱਤੇ ਇਲੈਕਸ਼ਨ ਲੜੀ ਗਈ ਸੀ 2019 ਦੀ, ਉਹ ਇੱਕ ਗਲਤ ਹੋ ਕੇ ਇਸ ਗੱਲ ਨੂੰ ਸਾਬਤ ਕਰਦੀ ਹੈ ਕਿ ਉਹ ਫੇਸ ਜਿਹੜਾ ਸੀ EVM ਦਾ ਸੀ। ਹੁਣ ਜਿਹੜੀ ਹੈ ਇਸ ਵੇਲੇ ਤੀਜੀ ਟਰਮ ਦੇ ਵਿੱਚ ਮੋਦੀ ਜੀ ਆਪਣੇ ਆਪ ਨੂੰ ਸਵੈ ਘੋਸ਼ਿਤ ਕਰੀ ਫਿਰਦੇ ਨੇ ਪ੍ਰਧਾਨ ਮੰਤਰੀ, ਅਤੇ ਬੜੀ ਅੰਦਰੋਂ ਖਾਨਾ ਜੰਗੀ ਚੱਲੀ ਹੋਈ ਹੈ BJP ਦੇ ਵਿੱਚ। ਨਿਰਾਸ਼ਾਜਨਕ ਆਲਮ ਹੈ ਕਿ ਸਾਫ਼ 26 ਵਾਲੀ BJP ਜਿਹਦੇ ਨੇਤਾ ਸਨ, ਕਿਸੇ ਜ਼ਮਾਨੇ ਵਿੱਚ ਪ੍ਰਧਾਨ ਮੰਤਰੀ ਵੀ ਸਨ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ, ਅਤੇ ਉਹਨਾਂ ਦੇ ਵੀ ਟੀਮ ਦੇ ਵਿੱਚ ਸੁਸ਼ਮਾ ਸਵਰਾਜ ਸੀ, ਅਰੁਣ ਜੇਟਲੀ ਜੀ ਸਨ, ਅਤੇ ਜਸਵੰਤ ਸਿੰਘ ਜੀ ਸਨ, LK ਅਡਵਾਨੀ ਜੀ ਸਨ, ਅਤੇ ਇਸ ਤਰ੍ਹਾਂ ਦੇ ਹੋਰ ਸਨ। ਇਹਨਾਂ ਸਾਰਿਆਂ ਨੂੰ ਜਿਉਂ ਦਾ ਮੱਖਣ ਵਿੱਚੋਂ ਵਾਲ ਵਾਂਗੂ ਬਾਹਰ ਕੱਢਿਆ। BJP ਦੀ ਜਿਹੜੀ ਵੀ ਕਮਾਨ ਹੈ ਜਾਂ ਲਸ਼ਈ ਹੈ, ਉਸ ਤੋਂ ਇਹ ਚੀਜ਼ ਨਜ਼ਰ ਆ ਰਹੀ ਹੈ ਕਿ ਇਸ ਵੇਲੇ ਇਹਨਾਂ ਦੇ ਵਾਜੇ ਵੱਜ ਗਏ ਨੇ। ਅਤੇ ਵਾਜੇ ਕਿੱਥੇ ਵੱਜ ਗਏ ਨੇ? ਅੰਧ ਭਗਤਾਂ ਨੇ ਵਜਾ ਦਿੱਤੇ ਨੇ ਵਾਜੇ, ਕਿਉਂਕਿ ਜਿਹੜੇ ਆਪਣੀ ਸਰਕਾਰ ਨੂੰ ਇਹ ਨਹੀਂ ਕਹਿ ਸਕਦੇ ਤੁਸੀਂ ਦੇਸ਼ ਹਿੱਤ ਵਿੱਚ ਇਹ ਕਰੋ ਜਾਂ ਇਹ ਨਾ ਕਰੋ। ਹੁਣ ਤੁਸੀਂ ਦੇਖੋ, ਹੋਮ ਮਿਨਿਸਟਰ ਸਾਹਿਬ ਨੇ ATS ਦੀ ਅਤੇ IB ਅਤੇ ਰਾਹ ਦੇ ਜਿੰਨੇ ਵੀ ਚੀਫ ਨੇ, ਇਹੋ ਜਿਹੀਆਂ ਏਜੰਸੀਆਂ ਦੀ ਜਿਹੜੀ ਹੈ ਮੀਟਿੰਗ ਸੱਦੀ ਹੈ। ਇਹ ਕਿਹੜੀ ਸਾਜਿਸ਼ ਦਾ ਹਿੱਸਾ ਹੈ ਜਿਹੜੀ ਮੀਟਿੰਗ ਸੱਦੀ ਹੈ? ਇਹ ਜਿਹੜੇ ਪੱਤਰਕਾਰਾਂ ਦਾ ਜਿਹੜਾ 9 ਪੱਤਰਕਾਰਾਂ ਦੇ ਦਫ਼ਤਰਾਂ ਦੇ ਵਿੱਚ ਜਾਂ ਉਹਨਾਂ ਦੀ ਗ੍ਰਿਫਤਾਰੀ ਹੋ ਕੇ UAPA ਲਾਈ ਗਈ ਹੈ, ਇਹ ਉਸ ਕੜੀ ਅਤੇ ਉਸ ਦਿਸ਼ਾ ਵੱਲ ਚੱਲਦਾ ਇੱਕ ਕਠੋਰ ਕਦਮ ਹੈ ਜਾਂ ਨਿਕੋਰ ਕਦਮ ਹੈ ਜਾਂ ਬਕੌਰ ਕਦਮ ਹੈ? ਇਹ ਕਦਮਾਂ ਨੂੰ ਤੁਸੀਂ ਪਹਿਚਾਨੋ, ਮੇਰੇ ਦੇਸ਼ ਦੇ ਲੋਕੋ, ਆਪਣੀ ਗੱਲ ਕਹੋ, ਆਪਣੀ ਸਰਕਾਰ ਨੂੰ ਕਹੋ। ਜਿਹੜੇ ਲੋਕ ਮੋਦੀ ਜੀ ਤੋਂ ਬਾਰ ਬਾਰ ਗਲਤੀਆਂ ਕਰਾ ਰਹੇ ਨੇ, ਮੋਦੀ ਜੀ ਨੂੰ ਕਹੋ ਜੀ UAPA ਉਹਨਾਂ 'ਤੇ ਲਾਓ। ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਡੋਵਾਲ ਸਾਹਿਬ, ਉਹ ਵੀ ਕਿੱਥੇ ਗਏ ਦੇ ਨੇ? ਅਜੇ ਤੱਕ ਕੋਈ ਖਬਰਨਾਮਾ ਨਹੀਂ ਆਇਆ ਉਹਨਾਂ ਦਾ। ਅਤੇ ਇੱਕ ਖਬਰ ਜ਼ਰੂਰ ਆ ਗਈ ਹੈ ਦੇਸ਼ ਦੇ ਲੋਕਾਂ ਦਾ ਇੱਧਰੋਂ ਧਿਆਨ ਭਟਕਾਉਣ ਦੀ ਖਾਤਰ। ਕੈਨੇਡਾ ਦੇ 40 ਡਿਪਲੋਮੈਟ ਜਿਹੜੇ ਨੇ, ਉਹਨਾਂ ਨੂੰ ਭਾਰਤ ਛੱਡਣ ਦੀ ਅਤੇ ਉਹਨਾਂ ਦੀ ਜਿਹੜੀ ਇਮਿਊਨਿਟੀ ਹੈ, ਡਿਪਲੋਮੈਟਿਕ ਇਮਿਊਨਿਟੀ, ਉਹ ਖਤਮ ਕਰ ਦਿੱਤੀ ਹੈ। ਜ਼ਰੂਰ ਕਰੋ, ਦੇਸ਼ ਹਿੱਤ ਦੇ ਵਿੱਚ ਜ਼ਰੂਰ ਕਰੋ, ਲੇਕਿਨ ਉਹ ਨਾ ਕਰੋ ਜਿਹਦੇ ਨਾਲ ਇਹ ਜਿੰਨੇ ਵੀ ਐਲੀਗੇਸ਼ਨ ਨੇ ਜਿਹੜੇ ਮੈਂ ਤੁਹਾਡੇ ਵਿਚਾਰ ਗੋਚਰੇ ਮੋਦੀ ਸਾਹਿਬ ਜੀ ਰੱਖੇ ਨੇ, ਇਹਨਾਂ ਨੂੰ ਜ਼ਰੂਰ ਦੇਖੋ, ਸੋਚੋ, ਸਮਝੋ, ਕਰੋ। ਕਿਉਂ? ਕਿਉਂਕਿ ਉੱਧਰੋਂ ਬੀਬੀ ਵਸੁੰਧਰਾ ਰਾਜੇ ਚੀਫ ਮਿਨਿਸਟਰ ਅਤੇ ਉਮਾ ਭਾਰਤੀ ਚੀਫ ਮਿਨਿਸਟਰ ਮੱਧਿਆ ਪ੍ਰਦੇਸ਼ ਦੀ, ਅਤੇ ਉਹਨਾਂ ਨੇ ਜਿਹੜੀ ਇਹ ਤੁਹਾਡੇ ਲਈ ਥਲ ਪਾਈ ਹੋਈ ਹੈ। ਇਸ ਦਾ ਮਤਲਬ ਇਹ ਹੈ ਕਿ ਉਹ ਸਾਫ਼ 26 ਵਾਲੇ ਸਨ ਅਤੇ ਉਹਨਾਂ ਨੇ ਤੁਹਾਡੀਆਂ ਨੀਤੀਆਂ ਨੂੰ ਪ੍ਰਵਾਨਗੀ ਨਹੀਂ ਦਿੱਤੀ। ਇਸ ਦੇ ਕਾਰਨ ਲੱਭ ਲਓ, ਦੇਸ਼ ਹਿੱਤ ਵਿੱਚ ਕੋਈ ਗੱਲ ਕਰ ਲਓ। ਗੱਲਾਂ ਇੰਨੀਆਂ ਕੁ ਨਾਲ ਕਰਦਾ, ਸਤਿ ਸ਼੍ਰੀ ਅਕਾਲ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਮੋਦੀ ਭਗਤਾਂ ਦੇ ਹੱਥ ਵਿੱਚ ਪਹੁੰਚਾ ਦੇਣਾ, ਤਾਂ ਕਿ ਇਹ ਗੱਲ ਮੋਦੀ ਸਾਹਿਬ ਦੀ ਸ਼ਰਾਫਤ ਤੱਕ ਪਹੁੰਚ ਸਕੇ।
ਅਤੇ ਦੇਸ਼ ਦਾ ਭਲਾ ਹੋ ਸਕੇ ਕੁਝ, ਇਹੀ ਮੇਰੀ ਪ੍ਰਾਪਤੀ ਹੋਏਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿੰਨੇ ਮੇਰਾ ਯੂਟਿਊਬ ਚੈਨਲ ਅੱਜ ਦੇਖਿਆ ਉਹ ਇਸ ਦਾ ਘੱਟੋ ਘੱਟ ਜ਼ਰੂਰ ਬੈੱਲ ਬਟਨ ਦਬਾ ਦੇਵੇ, ਲਾਈਕ ਦੇ ਦੇਵੇ, ਫੀਡਬੈਕ ਵੀ ਦੇਵੇ ਅਤੇ ਇਸ ਨੂੰ ਸਬਸਕ੍ਰਾਈਬ ਵੀ ਕਰ ਦੇਵੇ।